ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੂਪ ਅਤੇ ਅੱਜ ਜਿਹੜੀ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਉਹ ਤਾਰਿਕ ਗੁੱਜਰ ਜੀ ਹੋਣਾ ਨੇ ਲਿਖੀ ਹੈ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਅਸੀਂ ਤੇਰੇ ਪੁੱਤ ਹਾਂ ਪੰਜਾਬ, ਤੂੰ ਸਾਨੂੰ ਯਾਦ ਰੱਖੀ। ਅਜ਼ਲ ਤੋਂ ਤੇਰੇ ਮੁੱਖ ਨੂੰ ਧੋਂਦੇ, ਪੰਜ ਦਰਿਆਵਾਂ ਨੂੰ ਪੂਜਦੇ ਨਿਹਾਰਦੇ ਹੋਏ, ਤੇਰੇ ਹੜੱਪੇ ਦਿਆਂ ਬਲਦਾਂ ਦੇ ਖੁਰਾਂ ਨਾਲ ਤੁਰਦੇ, ਤੇਰੀ ਹਿੱਕ ਤੇ ਘੋੜੇ ਲੈ ਕੇ ਦੌੜਦੇ ਆਉਂਦੇ, ਆਰਿਆਵਾਂ ਦੇ ਹੱਲੇ ਅੱਗੇ ਡਿੱਗੇ ਹੋਏ, ਐ ਮੇਰੇ ਪੰਜਾਬ। ਅਸੀਂ ਧਰਤੀ ਨੂੰ ਮਾਂ ਕਹਿਣ ਵਾਲੇ ਤੇ ਧੀ ਨੂੰ ਘਰ ਦੀਆਂ ਕੁੰਜੀਆਂ ਦੇਣ ਵਾਲੇ ਤੇਰੇ ਪੁੱਤ, ਬੇੜੀਆਂ ਦੇ ਮਲਾਹ, ਘੁੱਗੂ ਘੋੜੇ ਵੇਚਣ ਵਾਲੇ, ਮੁਸੱਲੀ ਤੇ ਕਟਾਣੇ ਅਖਵਾ ਕੇ ਡਾਢਿਆਂ ਅੱਗੇ ਨਸਲ ਦਰ ਨਸਲ ਵਿਕਣ ਵਾਲੇ ਮੇਰੇ ਪੰਜਾਬ। ਅਸੀਂ ਸਿਕੰਦਰ ਅੱਗੇ ਤੇਰੇ ਪੋਰਸ ਤੇ ਹਾਥੀਆਂ ਦੇ ਮਹਾਵਤ, ਅਕਬਰ ਸਾਵੇਂ ਤੇਰੇ ਦੁੱਲੇ ਦੇ ਕੰਮੀ ਯਾਰ, ਅਹਿਮਦ ਸ਼ਾਹ ਅਬਦਾਲੀ ਦੇ ਘੋੜਿਆਂ ਦੇ ਸਮਾਂ ਹੇਠ ਕਣਕਾਂ ਦੇ ਖੇਤ ਤੇ ਖਲਕਤ ਦੀਆਂ ਸਿਰੀਆਂ ਮਦੀਂਦੇ ਵੇਖਣ ਵਾਲੇ ਤੇਰੇ ਸਹਿਮੇ ਪੁੱਤ। ਅਸੀਂ ਤੇਰੇ ਰਣਜੀਤ ਦੀ ਚੜਤਲ ਤੇ ਚੇਲੀਆਂ ਵਾਲੀ ਦੀ ਹਾਰ ਦੇ ਗਵਾਹ, ਅਸੀਂ ਫਰੀਦ ਦੀ ਘਣੀ ਚੋਪੜੀ ਖਾਣ ਵਾਲਿਆਂ ਦੇ ਪੈਰਾਂ ਚ ਲਾਵਣ ਦੀ ਭੁੱਖ ਹੰਢਾਉਣ ਵਾਲੇ ਤੇਰੇ ਨਿਮਾਣੇ ਪੁੱਤ ਹੈ ਮੇਰੇ ਪੰਜਾਬ। ਅਸੀਂ ਤੇਰੇ ਨਾਨਕ ਦੇ ਮਰਦਾਨੇ, ਰਬਾਬ ਦੇ ਸੁਰਾਂ ਰਾਹੀਂ ਆਪਣੀ ਹੋਂਦ ਦੇ ਦੁੱਖ ਰੋਣ ਵਾਲੇ, ਅਸੀਂ ਤੇਰੇ ਨੀਲੇ ਦੇ ਅਸਵਾਰ ਦੇ ਮਿੱਤਰ ਪਿਆਰੇ, ਕਲਗੀ ਵਾਲੇ ਦੇ ਨਾਂ ਝੁਕਣ ਵਾਲੇ ਸਰਦਾਰ ਸੋਹਣਿਆ, ਅਸੀਂ ਮੁਗਲਾਂ ਦੇ ਨਾਬਰ, ਅਸੀਂ ਗੋਰੇ ਦੇ ਬਾਗੀ ਤੇਰੇ ਸ਼ਿੰਦੇ ਪੁੱਤ। 12 ਵਿੱਚ ਖਰਲ ਤੇ ਫਤਿਆਣੇ ਦੇ ਇਸ਼ਾਰੇ ਤੇ ਮਰ ਮਿਟਣ ਵਾਲੇ, ਅਸੀਂ ਤੇਰੇ ਭਗਤ ਤੇ ਯਾਰ ਪਿਆਰੇ, ਤੇਰੇ ਸਰਾਬੇ ਰਾਮ ਮੁਹੰਮਦ ਸਿੰਘ ਦੇ ਵੀਰ, ਅਸੀਂ ਤੇਰੇ ਵਾਰਸ ਦੀ ਸਹੁੰ ਚੁੱਕ ਕੇ ਕਟਹਿਰੇ ਖਲੋਣ ਵਾਲੇ ਤੇਰੇ ਸ਼ਿੰਦੇ ਪੁੱਤ। ਪਰ ਅਸੀਂ ਤੇਰੇ ਮੁਜਰਮ, ਤੇਰੇ ਦੇਵਨਦਾਰ ਵੀ, ਤੇਰੀ ਹਿੱਕ ਤੇ ਵੰਡੀਆਂ ਪਾਉਣ ਵਾਲੇ ਤੇਰੇ ਮਤਰੇ ਪੁੱਤ, ਕਿਰਪਾਨਾਂ ਤੇ ਤਲਵਾਰਾਂ ਨਾਲ ਤਖ਼ਤ ਹਜ਼ਾਰੇ ਉਜਾੜਨ ਵਾਲੇ, ਗ੍ਰੰਥ ਤੇ ਕੁਰਾਨ ਨਾਲ ਤੇਰੀ ਜੰਨਤ ਮਿਨਣ ਵਾਲੇ, ਤੇਰੇ ਅੰਮ੍ਰਿਤ ਪਾਣੀਆਂ ਚ ਮੋਹਰਾਂ ਘੋਲਣ ਵਾਲੇ, ਤੇਰੇ ਸ਼ਰਬਤ ਖੂਹਾਂ ਚ ਜ਼ਹਿਰ ਡੋਲਣ ਵਾਲੇ, ਧੀਆਂ ਤੇ ਭੈਣਾਂ ਨੂੰ ਹੱਥੀ ਖੂਹਾਂ ਚ ਸੁੱਟਣ ਵਾਲੇ ਤੇਰੇ ਪੁੱਤ, ਘਰਾਂ ਚੋਂ ਤੁਰਦੇ ਵੇਲੇ ਪੰਜ ਕਲਿਆਣਾਂ ਨੂੰ ਕਿੱਲਿਆਂ ਤੇ ਕੁਰਲਾਉਂਦਿਆਂ ਬਲਦਾਂ ਨੂੰ ਗੱਡਿਆਂ ਚ ਜੋੜ ਤੁਰ ਆਏ ਸੀ ਤੇਰੇ ਪਰਦੇਸੀ ਪੁੱਤ ਨਿਮਾਏ। ਬੁੱਢੀਆਂ ਮਾਵਾਂ ਤੇ ਪਿਓਆਂ, ਦਾਦੀਆਂ ਦਾਦਿਆਂ ਨੂੰ ਜੀਵਨ ਤੋਂ ਭਾਰਾ ਸਮਝ ਕੇ ਰਾਹਾਂ ਚ ਸੁੱਟ ਤੁਰੇ ਤੇਰੇ ਜਾਏ। ਫਸਲਾਂ ਚ ਲੁਕੇ ਹੋਏ ਲੱਭ ਲੱਭ ਵੱਢਣ ਵਾਲੇ ਤੇਰੇ ਪਾਣੀਆਂ ਦੇ ਜਾਏ। ਧੀਆਂ ਤੇ ਭੈਣਾਂ ਨੂੰ ਲਾਲ ਜੀਬੇ ਜਨੌਰਾਂ ਦੇ ਸਪੁਰਦ ਕਰਕੇ ਹੁੱਕੇ ਸੰਭਾਲ ਲਿਆਉਣ ਵਾਲੇ ਤੇਰੇ ਸੂਰਮੇ। ਆਦਰਸ਼ਾਂ ਦੇ ਝੰਡੇ ਉੱਤੇ ਇਨਸਾਨੀਅਤ ਦਾ ਖੂਨ ਮਲ ਕੇ ਤੁਰਨ ਵਾਲੇ ਤੇਰੇ ਸਿਆਣੇ ਪੁੱਤ। ਹਾਏ ਮੇਰੇ ਪੰਜਾਬ, ਮੇਰੇ ਪੰਜਾਬ। ਤੇਰਿਆਂ ਉਹਨਾਂ ਪਿੰਡਾਂ ਨੂੰ ਅੱਜ 70 ਸਾਲ ਬਾਅਦ ਵੀ ਜੰਨਤ ਵਾਂਗ ਚੇਤੇ ਰੱਖਦੇ ਆ, ਜਿਨ੍ਹਾਂ ਨੂੰ ਕਦੀ ਛੱਡਦਿਆਂ ਹੋਏ ਰੋਣ ਦਾ ਸਮਾਂ ਵੀ ਨਹੀਂ ਸੀ ਮਿਲਿਆ। ਅੱਜ ਵੀ ਆਜ਼ਾਦੀ ਨੂੰ ਉਜਾੜੇ ਹੀ ਕਹਿੰਦੇ ਹਾਂ ਮੇਰੇ ਪੰਜਾਬ। ਅੱਜ ਵੀ ਘਰ ਮਕਤਲ ਦੀ ਤਰ੍ਹਾਂ ਹੀ ਲੱਗਦਾ ਹੈ। ਅੱਜ ਵੀ ਦੇਸ਼ ਉਹ ਜੰਮਣ ਪੋਏ ਕਿ ਜਿਸ ਨੂੰ ਜਾਣ ਦੇ ਰਸਤੇ ਤੇ ਕੰਡਿਆਲੀ ਤਾਰ ਉੱਗੀ ਹੈ। ਮੇਰੇ ਪਿਆਰੇ ਪੰਜਾਬ, ਤੂੰ ਸਾਨੂੰ ਯਾਦ ਰੱਖੀ। ਅਸੀਂ ਤੇਰੇ ਮਤਰੇ ਪੁੱਤ, ਤੈਨੂੰ ਇੱਕ ਦਿਨ ਪੂਰੇ ਦਾ ਪੂਰਾ ਦੇਖਾਂਗੇ, ਆਪਣੇ ਹੱਥ ਦੀਆਂ ਰੇਖਾਵਾਂ ਤੇ ਤੇਰਾ ਨਕਸ਼ਾ ਉਲੀਕਾਂਗੇ, ਤੇਰੇ ਦਰਿਆਵਾਂ ਨੂੰ ਤੇਰੀ ਪਵਿੱਤਰਤਾ ਮੋੜਾਂਗੇ ਤੇ ਤੇਰੇ ਮੁਖ ਤੋਂ ਲਹੂ ਦੇ ਛਿੱਟੇ ਧੋ ਦਿਆਂਗੇ। ਅਸੀਂ ਤੇਰੇ ਪੁੱਤ ਹਾਂ ਪੰਜਾਬ, ਤੂੰ ਸਾਨੂੰ ਯਾਦ ਰੱਖੀ। ਧੰਨਵਾਦ।